जी वीरो की हाल चाल ਤੁਹਾਡੇ ਤੋਂ ਫਿਰ ਇੱਕ ਨਵਾਂ ਵੀਡੀਓ ਲੈ ਕੇ ਆ ਚੁੱਕੇ ਹਾਂ। ਆਈ ਹੋਪ ਤੁਸੀਂ ਸਾਰੇ ਕੈਂਡ ਹੋਗੇ। ਸੋ ਅੱਜ ਆਪਣੇ ਨਾਲ ਆਪਣਾ ਭਰਾ ਆ ਚੁੱਕਾ ਆ, ਵਿਸ਼ਾਲ ਜੀ ਨੂੰ ਕਹਿੰਦੇ ਆਪਾਂ। ਸੋ ਆਪਾਂ ਇੱਕ ਐਸੀ ਲੋਕੇਸ਼ਨ 'ਤੇ ਆਏ ਜਿਹੜੀ ਹੋਰਰ ਦੇ ਵਿੱਚ ਆਉਂਦੀ ਹੈ। ਸੋ ਹੁਣ ਇੱਥੇ ਤੁਹਾਨੂੰ ਦਿਖਾਉਂਦੇ ਹਾਂ ਕਿ ਇੱਥੇ ਹੋਇਆ ਕਿ ਰੀਅਲ ਸਟੋਰੀ ਆ, ਸਾਰਾ ਦੇਖਿਆ ਸੀਗਾ। ਅਤੇ ਜੇ ਤੁਸੀਂ ਵੀਡੀਓ ਫੁੱਲ ਵਾਚ ਕਰਨਾ ਚਾਹੁੰਦੇ ਹੋ ਤਾਂ ਸਬਸਕ੍ਰਾਈਬ ਐਂਡ ਲਾਈਕ ਐਂਡ ਕਮੈਂਟ ਕਰਕੇ ਦੂਸਰੀ ਵੀਡੀਓ ਕਿੱਦਾਂ ਲੱਗੀ। ਤਾਂ ਹੁਣ ਕਰਦੇ ਹਾਂ ਵੀਡੀਓ, ਤੁਸੀਂ ਕਰੋ ਵੀਡੀਓ ਵਾਚ। ਜਿੱਥੇ ਮੈਂ ਖੜਾ ਹਾਂ ਇਹ ਇੱਧਰ ਕੋਲੇਜ ਆ। ਸੋ ਕੋਲੇਜ ਦੇ ਤੁਹਾਨੂੰ ਦਿਖਾਉਣਾ ਅੰਦਰ, ਅੰਦਰ ਕਾਫੀ ਜ਼ਿਆਦਾ ਮਾੜਾ ਜਿਹਾ ਡਰਾਉਣੇ ਵਾਲਾ ਸੀਨ ਆ। ਸੋ ਚੱਲਦੇ ਹਾਂ ਅੰਦਰ, ਅਤੇ ਮੈਂ ਇਕੱਲਾ ਨਹੀਂ ਜਾਊਂਗਾ, ਭਰਾ ਆਪਣੇ ਨਾਲ। ਫਾਈਨਲੀ ਗਾਇਜ਼ ਥੋੜ੍ਹਾ ਇੱਧਰ ਹਨੇਰਾ ਆ, ਹਾਂਜੀ ਬਲੈਕਨੈਸ ਬਹੁਤ ਜ਼ਿਆਦਾ। ਤਾਂ ਫਾਈਨਲੀ ਥੋੜ੍ਹਾ ਐਕਸਪਲੋਰ ਕਰਦੇ ਰਹੇ ਕੀ ਸਿਸਟਮ ਇੱਧਰ। ਸੋ ਦਿਖਾਉਂਦੇ ਹਾਂ ਤੁਹਾਨੂੰ, ਇੱਧਰ ਵੀ ਇੱਕ ਕਮਰਾ ਲਿਖਿਆ ਆ ਆਪਾਂ ਨੂੰ। ਸੋ ਇੱਧਰ ਵੀ ਬਹੁਤ ਜ਼ਿਆਦਾ ਗੰਦ ਪਿਆ ਹੋਣਾ ਇਸ ਟਾਈਮ ਤਾਂ, ਜਿੱਦਾਂ ਕੁੱਤੇ ਕੁੱਤੇ ਪਿਆ ਆ। ਇੱਧਰ ਇੱਕ ਕਲਾਸ ਆ। ਸੋ ਤੁਸੀਂ ਕਲਾਸ ਦਾ ਬੁਰਾ ਹਾਲ ਦੇਖ ਸਕਦੇ ਹੋ। ਇੱਧਰ ਇੱਦਾਂ ਹੁਣ ਬਲੈਕ ਬੋਰਡ ਹੋ ਗਿਆ, ਅਤੇ ਇੱਧਰ ਕੰਮ ਕੁੰਮ ਕਰਾਉਂਦੇ ਹੋਣੇ, ਤਾਂ ਬਾਹਰ ਗਰਾਊਂਡ ਦਾ ਵਿਊ ਵੀ ਆਉਂਦਾ ਆ। ਚਲੋ ਹੁਣ ਬਾਕੀ ਐਕਸਪਲੋਰ ਕਰਦੇ ਹਾਂ। ਇੱਧਰ ਵੀ ਆਪਾਂ ਚੁੱਕੀ ਹਾਂ, ਅਤੇ ਇੱਧਰਲੀ ਸਾਈਡ ਵੀ ਥੋੜ੍ਹਾ, ਇੱਧਰ ਵਾਸ਼ਰੂਮ, ਇੱਧਰ ਜਿੱਦਾਂ ਹੁਣ ਤੁਹਾਨੂੰ ਪਤਾ ਹੀ ਹੁੰਦਾ ਹੈ। ਨਹੀਂ ਨਹੀਂ ਕੋਠਾ ਵੀ ਸਹੀ, ਬਹੁਤ ਵੱਡਾ ਆ। ਇੱਧਰ ਕੁਛ ਹੈਗਾ ਆ, ਸੋ ਇੱਧਰੋਂ ਫਿਰ ਨੀਚੇ ਆ ਜਾਓ, ਇੱਧਰ ਹੋਰ ਉੱਤੇ ਆ। ਜਿਵੇਂ ਕੋਠੇ ਆ ਚੁੱਕੇ ਹਾਂ, ਕੋਠਾ ਵੀ ਕਾਫੀ ਜ਼ਿਆਦਾ ਵੱਡਾ ਆ। ਹੁਣ ਪਿੱਛੇ ਤੱਕ ਦੇਖ ਸਕਦੇ, ਇੱਧਰ ਵੀ ਜਿੰਨਾ ਗਰਾਊਂਡ ਦਾ ਸਹੀ ਹੁੰਦਾ ਹੈਗਾ, ਇੱਧਰੋਂ ਮਤਲਬ ਪੂਰਾ ਗਰਾਊਂਡ ਦੇਖਦਾ ਆ। ਨਾਨਕ ਸਿਰ ਗੁਰਦੁਆਰਾ ਵੀ ਜਿਹੜਾ ਵੀ ਲੋਕ ਪਾਇਆ ਹੋਇਆ ਆ। ਵੀਰੋ ਇੱਧਰੋਂ ਦੇਖ ਸਕਦੇ, ਮਤਲਬ ਕੋਠੇ ਆ ਚੁੱਕੇ ਆਪਾਂ। ਉੱਧਰ ਜਾਣੇ ਜਿਹੜਾ ਉਹ ਪੇੜ ਆ, ਉੱਥੇ ਤੁਹਾਨੂੰ ਦਿਖਾਵਾਂਗੇ ਪੂਰਾ ਪੂਰਾ, ਉੱਥੇ ਸੀਨ ਜੁੜਿਆ। ਸੋ ਉੱਧਰ ਪੂਰਾ ਪੂਰਾ ਠੀਕ ਹੈ ਜੀ। ਥੱਲੇ ਆਪਾਂ ਉੱਤਰ ਚੁੱਕੇ ਹਾਂ, ਹੁਣ ਜਾਂਦੇ ਹਾਂ ਪੇੜ ਤੋਂ, ਤੁਹਾਨੂੰ ਉੱਥੇ ਪੂਰੀ ਸਟੋਰੀ ਦਿਖਾਉਂਦੇ ਹਾਂ ਕਿ ਪੇੜ 'ਤੇ ਕੀ ਸੀਨ ਹੋਇਆ ਕੀ ਨਹੀਂ ਹੋਇਆ। ਅੰਦਰ ਦਾ ਵੀ ਲੈ ਕੇ ਤਾਂ ਕੁਛ ਜ਼ਿਆਦਾ ਉੱਦਾਂ ਦਾ ਨਹੀਂ ਲੱਗਾ, ਅਤੇ ਨਾਲੇ ਆਪਾਂ ਹੋਰ ਵੀ ਲੋਕੇਸ਼ਨ 'ਤੇ ਜਾਵਾਂਗੇ ਯਾਰ। ਫਾਈਨਲ ਗੱਲ, ਇੱਧਰ ਬੱਚੇ ਖੇਡਦੇ ਆ, ਤਾਂ ਉਹਨਾਂ ਤੋਂ ਪੁੱਛਿਆ ਕਿ ਇੱਧਰ ਤੁਹਾਨੂੰ ਕੋਈ ਡਰਾਮਾ ਸੀਨ ਲੱਗਦਾ, ਉਹ ਕਹਿੰਦੇ ਡਰਾਮੇ ਕਮਰੇ 'ਚ ਲੱਗਦਾ। ਚਲੋ ਜੀ ਵੀਰੋ, ਆਈ ਹੋਪ ਕਿ ਤੁਹਾਨੂੰ ਵਲੌਗ ਵਧੀਆ ਲੱਗਾ ਹੋਣਾ। ਹੰਟਿਡ ਵਲੌਗ ਦਾ ਥੋੜ੍ਹਾ ਜ਼ਿਆਦਾਤਰ ਸਟੋਰੀ ਇੱਥੇ ਸਿਰਫ ਉਹੀ ਸੀ ਕਿ ਪੇੜ 'ਤੇ ਕੁੜੀ ਨੇ ਫਾਂਸੀ ਲੈ ਕੇ ਜਾਣ ਦਿੱਤੀ, ਉਸ ਤੋਂ ਬਾਅਦ 2-4 ਘਟਨਾ ਹੋਈਆਂ ਹੋਣੀਆਂ, ਤਾਂ ਫਿਰ ਇਹ ਬੰਦ ਕਰ ਦੇਗੇ ਪੁਲਿਸ। ਅਤੇ ਇਹੀ ਸਿਸਟਮ ਜ਼ਿਆਦਾ ਹੁਣ ਅੰਦਰ ਵੀ ਨਹੀਂ ਜਾ ਕੇ ਇੰਨਾ ਰੱਗਣਾ ਜਾਂਦਾ, ਅਤੇ ਕੋਈ ਇੱਧਰ ਜੇ ਮੇਰੇ ਮੂੰਹ 'ਚੋਂ ਕੋਈ ਗਲਤ ਨਿਕਲਿਆ ਹੋਊਗਾ ਜੀ, ਜ਼ਿਆਦਾ ਕੁਛ ਬੋਲ ਗਿਆ ਮੈਂ, ਤਾਂ ਇਸ ਲਈ ਸੋਰੀ ਮਾਫੀ ਮੰਗਦਾ ਮੈਂ। ਤਾਂ ਕਈ ਜਣੇ ਇੱਧਰ ਕਹਿੰਦੇ ਕਿ ਬੰਦੇ ਨੇ ਗਲਤ ਸਟੋਰੀ ਹੈ। ਸੋ ਜਿਹਨਾਂ ਦਾ ਮੈਂ ਜ਼ਿਆਦਾਤਰ 100% ਸਮਝ ਲਓ, 10% ਵਿੱਚੋਂ ਮੈਂ 80% 8% ਲੋਕਾਂ ਤੋਂ ਇਹ ਸਿਸਟਮ ਸੁਣਿਆ ਕਿ ਕੁੜੀ ਮੇਰਾ, ਤਾਂ ਹੀ ਮੈਂ ਸੋਚਿਆ ਕਿ ਇੱਥੇ ਆ ਕੇ ਹੋਰ ਨਾ, ਅਤੇ ਬਾਕੀ ਜੋ ਗਲਤ ਨਿਕਲੇਗਾ ਉਹ ਅੱਗੇ ਸੋਰੀ ਅਤੇ ਮਾਫ ਕਰਿਓ। ਤਾਂ ਆਹ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ ਚੈਨਲ ਨੂੰ ਕਰ ਲਿਓ, ਅਤੇ ਵੀਡੀਓ ਦੇਖਦੇ ਰਹੋ, ਅਤੇ ਮੈਨੂੰ ਕੰਟੈਂਟ ਦੱਸਦੇ ਰਹੋ। ਟੇਕ ਕੇਅਰ, ਬਾਏ ਬਾਏ।